ਮਾੜੀ ਗੱਲ ਆ ਫੋਟੋ ਖਿੱਚ ਯਾਰ ਫੋਟੋ ਖਿੱਚ ਹਾਂ ਵੀਡੀਓ ਬਣੀ ਜਾਂਦੀ ਵੀਡੀਓ ਯਾਰ ਤੂੰ ਵੀਡੀਓ ਬਣੀ ਜਾਂਦੀ ਆ ਹੋਰ ਵੇਖ ਚੈੱਕ ਕਰ ਸਾਰਾ ਕੁਝ ਚੈੱਕ ਕਰ ਚੈੱਕ ਕਰ ਉੱਪਰਲੀ ਜੇਬ ਉੱਪਰਲੀ ਚੈੱਕ ਕਰੋ ਪਾਸੇ ਰੱਖ ਬਾਸਕਟ ਲੈਣੇ ਆ ਮੈਂ ਬਾਸਕਟ ਲੈ ਬਾਸਕਟ ਨਵੀਂ ਲੈ ਮੈਂ ਕਦੋਂ ਦਾ ਦੇਖੀ ਆ ਨਾ ਬਣਾ ਵੀਡੀਓ ਯਾਰ ਕਸਟਮਰ ਅਟੈਂਡ ਕਰੋ ਤੁਸੀਂ ਉਹ ਬੜੇ ਪਾਸੇ ਹੋ ਜਾ ਕਸਟਮਰ ਅਟੈਂਡ ਕਰੋ ਤੁਸੀਂ ਆ ਲੈ ਕੱਢੋ ਸਾਰਾ ਸਟੋਰ ਤੇ ਜੀ ਬੜੀ ਮਾੜੀ ਗੱਲ ਸੁਣੀ ਸਿਆਣੇ ਬਿਆਣੇ ਬੰਦੇ ਹੋ ਕੇ ਵੀ ਤੁਸੀਂ ਆਹ ਕੋ ਕਰੀ ਜਾਂਦੇ ਹੁਣ ਅਸੀਂ ਆਖ ਦਈਏ ਵੀ ਛੱਡ ਦਿਓ ਬਜ਼ੁਰਗ ਆ ਤੇ ਅਸੀਂ ਕੀ ਕਹਾਂਗੇ ਇਹਨਾਂ ਨੂੰ ਵੀ ਸਹੀ ਗੱਲ ਹੈ 100 ਦਾ 200 ਸੀ ਨਹੀਂ ਗੱਲ 1 ਰੁਪਏ ਦੀ ਚੀਜ਼ ਹੋਵੇ ਮਹਿੰਗੀ ਬੱਚਾ ਚੱਕ ਲੈ ਤਾਂ ਕੋਈ ਕਹਿ ਦੇਗਾ ਆਪਾਂ ਚੱਲ ਬੱਚੇ ਨੇ ਚੱਕ ਲਈ ਤੂੰ ਚਾਕਲੇਟ ਚੱਕ ਲੋ 3 ਪੈਕਟ ਬਦਾਮਾਂ ਦੇ ਪਾਈ ਫਿਰਦੇ ਗੱਲ ਨਾ ਕੋਈ ਮਹਿੰਗਾ ਸਮਾਨ ਸਾਰਾ ਜੀ ਚਲੋ ਛੱਡ ਬਸ ਕਰ ਵੇਖੋ ਆ ਤੁਸੀਂ ਆਪ ਦਾ ਕੀ ਆ ਕੋਈ ਜੇਬ ਖਾਲੀ ਵੀ ਹੈਗੀ ਆ ਕੋਈ ਜੇਬ ਖਾਲੀ ਛੱਡੀ ਆ ਚੀਜ਼ ਪਾਉਣ ਪਾ ਕੇ ਤਾਂ ਹਲੇ ਤੂੰ ਬਿੱਲ ਤੇ ਜਾ ਤੂੰ ਕਰਨਾ ਸ਼ੋਰ ਇੱਥੇ ਕਰੋ ਬਿੱਲ ਆ ਲੈ ਬਣਾ ਲਈ ਨਾ ਵੀਡੀਓ ਹਾਂ ਬਣੀ ਜਾਂਦੀ ਮੈਡਮ ਇੰਨੇ ਕੋਈ ਕਸਟ ਨਹੀਂ ਸਾਰਾ ਇੱਕ ਨੇ ਇਥੋਂ ਕਸਟਮਰ ਨੇ ਸਮਾਨ ਲਿਆ ਜੀ ਉਹਨਾਂ ਦੀ ਮੈਂ ਤਲਾਸ਼ੀ ਲਈ ਆ ਉਹਨਾਂ ਦੀ ਜੇਬ ਚੋਂ 5 ਤਾਂ ਕਿਟਕੈਟ ਤੇ ਚਾਕਲੇਟ ਨਿਕਲੇ ਆ ਜੀ 1214 ਇੱਕ ਬਦਾਮ 200 ਗ੍ਰਾਮ ਨਿਕਲੇ ਆ ਜੀ ਕਿਸ਼ਮਿਸ਼ ਇੱਕ ਕਿਸਮਿਸ ਨਿਕਲੀ ਆ ਜੀ 4 12 4 ਬੋਲਮਾਂ ਦੇ ਚਾਕਲੇਟ ਨਿਕਲੇ ਆ ਜੀ ਮੂਵ ਨਿਕਲੀ ਆ ਇੱਕ ਮੂਵ ਨਿਕਲੀ ਆ ਜੀ ਜਿਲਿਟ ਨਿਕਲੇ ਬ੍ਰਸ਼ ਨਹੀਂ ਜਿਲਿਟ ਕਹਿੰਦੇ ਕਿ ਸਾਡੀ ਮੈਂ ਦੇਖ ਲਈ ਮੈਂ ਰਿਕਾਰਡਿੰਗ ਦੇਖ ਲਈ ਮੈਂ ਗੇਟ ਤੇ ਜਾ ਕੇ ਤਲਾਸ਼ੀ ਲੈ ਲਈ ਉਹਨੇ ਜੇਬ ਚੋਂ ਨਿਕਲਿਆ ਕੱਢਦੇ ਨਹੀਂ ਗਏ ਮੈਂ ਕਿਹਾ ਦੱਸ ਦੋ ਮੈਂ ਕੱਢ ਲਿਆ ਮੈਂ ਤਲਾਸ਼ੀ ਲੈ ਕੇ ਕੱਢ ਲਿਆ ਵੀਡੀਓ ਬਣਾ ਲਈ ਆ ਜੀ ਹਾਂ ਮੈਂ ਮੰਨ ਵੀ ਪਿਆ ਤੁਹਾਡੇ ਚੱਕੇ ਆਪਣੀ ਚੀਜ਼ਾਂ ਸਾਰੀਆਂ ਠੀਕ ਹੈ ਆਹ ਸਮਾਨ ਨਿਕਲਿਆ ਬਈ ਆ ਨਿਕਲਿਆ ਲੈ ਦੱਸ ਦੋ ਅੰਕਲ ਜੀ ਆਹ ਤਾਂ ਕੰਮ ਵਾਲਾ ਗਲਤ ਕਰੀ ਜਾਂਦੇ ਇਹ ਸਾਨੂੰ ਤਾਂ ਕਢਾ ਦੋਗੇ ਤੁਸੀਂ ਸਾਡਾ ਪਰਸੋਂ ਸਟਾਕ ਦੇ